दरअसल तस्वीरां ने जीरा दियां जिथे कि शरेआम विक रहे नशे नू लैके किसान जथेबंदियां ने डीएसपी दफ्तर दे बाहर धरना दिता है। दसना बनता है कि किसान जथेबंदियां दे वल्लों विधायक दे पुत्तर दे उत्ते गंभीर दोष लगाए जा रहे ने, जिस नू कि विधायक ते उन्हां दा पुत्तर नकारदे होए नजर आ रहे ने। विधायक नरेश कटारिया ते उन्हां दे बेटे शंकर कटारिया दे उत्ते नशा कारोबारियां दे नाल मिली भुगत होण दे दोष लग रहे ने, जबकि विधायक ते उन्हां दा पुत्तर इन्हां दोषां तों किनारा कर रहे ने। विधायक के बेटे शंकर कटारिया ने अपने पिता ते खुद उत्ते लगे सारे दोषां नू गलत दस्या है, जबकि किसान जथेबंदियां धरना दे के कहंदियां होईयां नजर आ रही ने कि इन्हां दी नशा तस्करां दे नाल मिली भुगत है। ब्यूरो रिपोर्ट अज दी आवाज। वाहेगुरु जी का खालसा, वाहेगुरु जी की फतेह। अज जो शहर दे विच मेरे ते मेरे फादर साहब ते जो इल्जाम लग रहे ने, मैं उस बारे कुछ दसना चाहना हाँ। अज जो इत्थे धरना लगा सी, कुछ जथेबंदियां इकट्ठे होके डीएसपी दफ्तर के बाद धरना लगा, उस बारे असीं तुहानूं कुछ दसना चाहते हैं कि मेरे ते इल्जाम लग रहे हैं कि प्रशासन ते शंकर कटारिया इस हल्के दे विच नशा वगा रहा है। मैं ओपन चैलेंज करना है, कोई भी बंदा आ के विद प्रूफ मेरे को आ जाए कि मैं कभी प्रशासन नू या कभी किसी अफसर नू किसी की सिफारिश ली नशे की सिफारिश ली फोन किया होवे तो जो दंड होगा वह मैं भरन तैयार हाँ। पर बिना गल तो किसी पर इल्जाम लाना यह कोई चंगी गल नहीं है। तुसी मैनू दसो कि जिथे कोई भी नशा बेचता वै, असी प्रशासन को भी बेनती की है, असी SSP साहब को बेनती की है, वह भी इस चीज़ पर बहुत सख्त है। साड़ी जिथे भी लोड़ है असी उत्थे योगदान देने को तैयार हैं। असी हमेशा हल्के नाल मोटे नाल मोढ़ा ला के खड़े रहे हैं, पर बिना गल तो कोई साढ़े का इल्जाम लगाऊगा वह बिल्कुल बर्दाश्त नहीं किया जाऊगा। इस करके मेरी हाथ जोड़ के बेनती है किसी को भी कोई प्रूफ हैगा मेरा प्रूफ के आधार पर गल करे, बिना गल तो कोई इल्जाम ना लगाया जाए। बिल्कुल ये पिछे जे कुछ महीने पहला भी CM साहब का भी बयान आया सी कि जिन्हों ने नशा बेच बेच के एडिया एडिया वड्डिया कोठियां कारा लिया हुई ने उन्होंने कुटकरी की जाऊगी, उन्होंने जो बनती कार्रवाई है वह बिल्कुल होगी। मैं दलवाग सिंह क्रांतिकारी पेंडू मजदूर यूनियन का मीत प्रधान। अज असी इलाका जीरा दे विच DSP दफ्तर के सामने रैली करने वास्ते आए हैं, धरना लाने वास्ते आए हैं। मसले बहुत गंभीर आ, क्योंकि जिहड़ा चिट्टा नंगा चिट्टा विक रहा वा, वड्डी पद्धर ते विक रहा वा, ते जदों भी लोग पिंडां दे महल्लियां दे विरोध करदे आ चिट्टे वालियां दा, ते जिहड़ी पुलिस आ ओह क्रॉस केस पा के दोवां परिवारां नूं अलझाउंदी आ, उन्हां लोकां दा मूंह बंद करना चाहुंदी आ जिहड़े चिट्टे दे दल दल दे विच फसे होए लोकां नूं कढ़ना चाहुंदे आ। ते असीं अज लंबे समें तों वेंदे आ रहे सी, पर पुलिस ने क्रॉस केस करके साडे मजदूरां नूं अलझा रही आ। असीं इक ते ओह परचे रद्द कराउण दी मंग आ कि परचे रद्द कीते जाण, दूजा जिहड़ियां चिट्टा वेच के जायदादां बणाईआं लोकां ने उन्हां दीआं जायदादां जब्त कीतीआं जाण, क्योंकि जेकर इह गल नहीं हुंदी ते जे लोकां ने फैसला आपदे हक च लै लिया हाथ च लै लिया ते मुड़के जिहड़ा हैगा वा इह प्रॉब्लमां वधणीआं वा घटणीआं नहीं आ। साडी अपील आ DSP साहब नूं कि इस जिहड़े भी चिट्टा वेचण वाले आ उन्हां ते सख्त तों सख्त कार्रवाई करो ते उन्हां दीआं जायदादां जब्त करो। ਜਿਹੜੇ ਸਾਡੇ ਲੋਕਾਂ ਤੇ ਵਿਰੋਧ ਕਰਨ ਵਾਲਿਆਂ ਤੇ ਪਰਚੇ ਪਾਏ ਜਾ ਰਹੇ ਆ, ਕ੍ਰਾਸ ਕੇਸ ਕੀਤੇ ਜਾ ਰਹੇ ਆ। ਇੱਕ ਵਾਰੀ ਲੰਮਾ ਸਮਾਂ ਹੋ ਗਿਆ, ਅਸੀਂ DSP ਸਾਹਿਬ ਦੇ ਦਫ਼ਤਰ ਅੱਗੇ ਧਰਨਾ ਲਾਉਣਾ ਸੀ, DSP ਸਾਹਿਬ ਨੇ ਸਾਨੂੰ ਸੱਦ ਕੇ ਸਮਝੌਤਾ ਦਿੱਤਾ ਤੇ ਮੈਂ ਉਹਨਾਂ ਜਿਹੜੇ ਪਰਚੇ ਤੁਹਾਡੇ ਦੇ ਝੂਠੇ ਹੋਏ ਆ ਉਹ ਰੱਦ ਕਰਾਂਗੇ। ਇਹ ਮਸਲਾ ਹੈਗਾ ਪਿੰਡ ਲੌਂਗੋਦੇਵੇ ਦਾ, ਅੱਜ ਤੱਕ ਉਹ ਜਿਹੜੇ ਪਰਚੇ ਆ ਸਾਡੇ ਤੇ ਉਹ ਰੱਦ ਨਹੀਂ ਕੀਤੇ, ਉਹ ਵੀ ਕ੍ਰਾਸ ਕੇਸ ਕੀਤਾ ਹੋਇਆ। ਇਸ ਕਰਕੇ ਜਾਂ ਫਿਰ ਪੱਲੇਦਾਰਾਂ ਦਾ ਮਸਲਾ, ਪੱਲੇਦਾਰਾਂ ਨੂੰ ਜਿਹੜਾ ਰਣਜੀਤ ਸਿੰਘ ਠੇਕੇਦਾਰ ਆ ਚੱਲੂਗਾ, ਸ਼ਾਮ ਤੱਕ ਚੱਲੂਗਾ ਜੀ ਸਾਡਾ ਪ੍ਰੋਗਰਾਮ। ਜੇ ਸਾਡੀਆਂ ਗੱਲਾਂ ਮੰਨੀਆਂ ਜਾਂਦੀਆਂ ਫਿਰ ਅਸੀਂ ਵਿਚਾਰ ਕੇ ਇਸ ਧਰਨੇ ਨੂੰ ਚੁੱਕ ਸਕਦੇ ਹਾਂ। ਇੱਕ ਜਿਹੜਾ ਰਣਜੀਤ ਠੇਕੇਦਾਰ ਆ ਉਹ ਸਾਡੇ ਪੱਲੇਦਾਰ ਵੀਰਾਂ ਨੂੰ ਬਹੁਤ ਖਰਾਬ ਕਰ ਰਿਹਾ। 2019 ਤੋਂ ਲਾ ਕੇ ਹੁਣ ਤੱਕ ਦੇ ਜਿਹੜੇ ਆ ਉਹਨਾਂ ਦੇ ਪੈਸੇ ਨਹੀਂ ਮਿਲੇ ਹੋਏ, ਉਹਨਾਂ ਨੂੰ ਪੈਸੇ ਮਿਲਣੇ ਚਾਹੀਦੇ ਆ। ਉਹਨਾਂ ਦੇ ਖਾਤਿਆਂ 'ਚ ਪੱਲੇਦਾਰਾਂ ਦੇ ਖਾਤਿਆਂ 'ਚ EPF ਨਹੀਂ ਆ ਰਿਹਾ, EPF ਆਉਣਾ ਚਾਹੀਦਾ। ਸਾਰਾ ਪ੍ਰਸ਼ਾਸਨ ਮਿਲੀ ਭੁਗਤ ਦੇ ਨਾਲ ਜਿਹੜਾ ਹੈਗਾ ਉਹ ਪੱਲੇਦਾਰ ਵੀਰਾਂ ਨੂੰ ਖਰਾਬ ਕਰ ਰਿਹਾ।
इन्हों सारे मसलों ना जोड़ के ही अज इत प्रोग्राम कर रहे हैं। जेकर कोई साड़ी सुनवाई ना हुई तो वड्डी मीटिंग करके जथेबंदियों के वड्डा प्रदर्शन करांगे। देखो जी साडा सूबा कमेटी का सद्दा सीगा, असीं मुख मंगां नूं लैके जिहड़ियां केंद्र सरकार नाल संबंधित पंजाब सरकार नाल, जिवें सब तों वड्डी मंग अजकल साडियां पहलवान धीआं जिहड़ियां वा ਉਹ ਸੜਕਾਂ ਤੇ ਬੈਠੀਆਂ ਵਾਂ ਤੇ ਇੱਕ ਦੋਸ਼ੀ ਮੰਤਰੀ ਬ੍ਰਿਜ ਭੂਸ਼ਣ ਨੂੰ ਬਚਾਉਣ ਵਾਸਤੇ ਸਾਰੀ ਮੋਦੀ ਸਰਕਾਰ ਪੈਰਾਂ ਭਾਰ ਹੋਈ ਬੈਠੀ ਆ। ਸੋ ਅੱਜ ਸਾਡੀ ਮੰਗ ਆ ਵੀ ਉਸ ਬ੍ਰਿਜ ਭੂਸ਼ਣ ਨੂੰ ਅੰਦਰ ਦਿੱਤਾ ਜਾਵੇ ਤੇ ਬੇਟੀਆਂ ਨੂੰ ਜਿਹੜਾ ਇਨਸਾਫ ਦਿੱਤਾ ਜਾਵੇ। ਦੂਸਰਾ ਆਪਾਂ ਸਾਰੇ ਲੋਕਲ ਜਾਣਦੇ ਆ ਵੀ ਸ਼ਰਾਬ ਫੈਕਟਰੀ ਵਾਲੇ ਮਸਲੇ ਦੇ ਵਿੱਚ ਹੁਣ ਜਦੋਂ ਕੇਂਦਰ ਸਰਕਾਰ ਦੀ ਰਿਪੋਰਟ ਆ ਗਈ ਆ, 29 ਦੇ 29 ਸੈਂਪਲ ਜਿਹੜੇ ਉਹ ਫੇਲ ਹੋ ਗਏ ਆ, ਹੁਣ ਇੱਕ ਗੱਲ ਸਾਬਤ ਹੋ ਗਈ ਵੀ ਧਰਨਾਕਾਰੀ ਸਹੀ ਸੀਗੇ ਤੇ ਜਿਹੜੀ ਫੈਕਟਰੀ ਮਾਲਕ ਗਲਤ ਸੀ। ਪਰ ਜਿਹੜੇ ਸਾਡੇ ਪਰਚੇ ਜਿਹੜੇ ਆ 3 FIR ਜਿਹਦੇ 'ਚ ਮਤਲਬ ਦੇ 1100 ਦੇ ਕਰੀਬ ਬੰਦਾ ਵਾ, ਉਹ ਹਜੇ FIR ਸਾਡੇ ਤੋਂ ਉਵੇਂ ਖੜੀ ਆ, ਕੋਈ ਪਰਚਾ ਮਤਲਬ ਕਿ ਉਹ ਕੀਤਾ ਨਹੀਂਗਾ। ਤੀਸਰੀ ਮੰਗ ਸਾਡੀ ਹੈਗੀ ਆ ਜਿਹੜਾ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਗੰਦ ਪਿਆ ਹੋਇਆ ਵਾ, ਆਹ ਚਿੱਟੇ ਵਾਲਾ। ਹੁਣ ਇੱਕ ਬੰਦਾ, ਮੈਨੂੰ ਤਾਂ ਫੋਨ ਪਤਾ ਲੱਗਾ ਮਾਛੀਆਂ ਵਾਲੇ ਵਾਸਤੇ, ਇੱਕ ਬੰਦਾ ਸ਼ਰੇਆਮ ਬੇਰਾਂਗੂ ਵੇਚ ਰਿਹਾ ਵਾ ਤੇ ਉਹਨੇ ਰੇੜੀ ਤੋਂ ਕੰਮ ਸ਼ੁਰੂ ਕਰਕੇ 2-3 ਸਾਲਾਂ 'ਚ 3 ਮੰਜ਼ਲੀ ਕੋਠੀ ਖੜੀ ਕਰ ਲਈ ਤੇ ਲੋਕ ਉਸ ਬਸਤੀ ਵਾਲੇ ਇਹ ਇਲਜ਼ਾਮ ਲਾ ਰਿਹਾ ਵੀ ਸ਼ੰਕਰ ਕਟਾਰੀਆ ਖੁਦ ਵਿਕਾ ਰਿਹਾ ਤੇ ਉਹਨਾਂ ਦੇ ਘਰੇ ਆ ਰਿਹਾ ਵਾ। ਪੁਲਿਸ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰਦਾ, ਇਹਦਾ ਮਤਲਬ ਕਿ ਪੁਲਿਸ ਪ੍ਰਸ਼ਾਸਨ ਦੀ ਸਹਿ ਨਾਲ ਵਿਕ ਰਿਹਾ ਵਾ। ਇਸ ਤੋਂ ਬਿਨਾਂ ਤੁਸੀਂ ਦੇਖ ਲਓ ਆਪਣੇ ਕਿੰਨੇ ਜਸਮ ਫਰੋਸ਼ੀ ਦੇ ਅੱਡੇ ਕਿੰਨੇ ਚੱਲ ਰਹੇ ਆ, ਉਹ ਨਿਸ਼ਾਨ ਢਾਬਾ ਵਾ, ਮਿਲਨ ਹੋਟਲ ਆ, ਮੋਗਾ ਹੋਟਲ ਆ, ਕਿੰਨੇ ਚੱਲ ਰਹੇ ਆ, ਕੀ ਇਹਦਾ ਪੁਲਿਸ ਨੂੰ ਪਤਾ ਨਹੀਂ ਗਾ ਜਾਂ ਇਹ ਹਿੱਸਾਪੱਤੀ ਨਾਲ ਚਲਾਏ ਜਾ ਰਹੇ ਆ। ਇਸ ਤੋਂ ਬਿਨਾਂ ਮਸਲਾ ਇੱਕ ਆਬਾਦ ਕਰਾਂ ਵਾਲਾ। ਸਰਕਾਰ ਨੇ ਕਿਹਾ ਇਹ ਸੀ ਵੀ ਵੱਡੇ ਮਗਰਮੱਛ ਫੜਾਂਗੇ ਅਸੀਂ ਜਿਹੜੇ ਜ਼ਮੀਨਾਂ ਦੇ ਕਬਜ਼ੇ ਕਰੀ ਬੈਠੇ ਆ, ਪਰ ਉਹ ਵੱਡੇ ਮਗਰਮੱਛਾਂ ਨੂੰ ਛੱਡੋ, ਹੁਣ ਇਹ ਕੀ ਕਰਨ ਲੱਗ ਪਏ, ਜਿਹੜੇ ਬੰਦੇ ਨੇ ਪੱਟ ਕੇ ਆਬਾਦ ਕੀਤੀਆਂ ਮੈਂ ਕਿੱਲਾ 2-2 ਕਿੱਲੇ ਵਾਲੇ ਉਹਨਾਂ ਤੋਂ ਮਤਲਬ ਖੋਹਣ ਲੱਗ ਪਏ, ਰੁਜ਼ਗਾਰ ਅੱਗੇ ਨਹੀਂ ਗਏ। ਜਿਹੜੇ ਬੰਦੇ 2-2.5 ਕਿੱਲਿਆਂ 'ਤੇ ਜ਼ਮੀਨ ਪਾਲਦੇ ਆ, ਪਰ ਜਵਾਕ ਪਾਲਦੇ ਆ, ਜੇ ਤੁਸੀਂ ਉਹਨਾਂ ਦੇ ਵੀ ਖੋਲੋਗੇ ਫਿਰ ਉਹ ਕਿੱਧਰ ਜਾਣਗੇ। ਇਸ ਦੇ ਨਾਲ ਹੀ ਜਿਹੜਾ June 84 ਦੇ ਵਿੱਚ ਘੱਲੂਘਾਰਾ ਹੋਇਆ, ਉਹਦਾ ਸੰਤਾਪ ਆਪਾਂ ਸਾਰੇ ਪੰਜਾਬੀਆਂ ਨੇ ਭੁਗਤਿਆ, ਸਿੱਖਾਂ ਨੇ ਵੀ ਭੁਗਤਿਆ, ਸਮੂਹ ਪੰਜਾਬੀਆਂ ਨੇ ਭੁਗਤਿਆ। ਪਰ ਅੱਜ ਤੱਕ ਇੰਨੇ ਸਾਲ ਬੀਤ ਜਾਣ ਦੇ ਬਾਵਜੂਦ ਵੀ ਨਾ, ਬੇਸ਼ੱਕ ਉਹ ਸੱਤਾ 'ਚ ਕਾਂਗਰਸ ਸੀਗੀ, ਪਰ ਜਿਹੜੀ ਭਾਜਪਾ ਉਹਨੇ ਪੂਰਾ ਜ਼ੋਰ ਲਾਇਆ ਸੀਗਾ ਇੰਦਰਾ ਨੂੰ ਵੀ ਇਹਨਾਂ ਤੇ ਹਮਲਾ ਕਰ, ਆ ਖੱਬੇ ਸੱਜੇ ਕਾਮਰੇਡਾਂ ਨੇ ਪੂਰਾ ਜ਼ੋਰ ਲਾਇਆ ਸੀ। ਉਹ ਸੋ ਸਾਰੇ ਹਾਕਮ ਜਿਹੜੇ ਭਾਰਤੀ ਹਾਕਮ ਆ, ਉਹਨਾਂ ਨੇ ਨਾ ਤਾਂ ਅੱਜ ਤੱਕ ਸਿੱਖਾਂ ਤੋਂ ਮਾਫੀ ਮੰਗੀ, ਨਾ ਸਮੂਹ ਪੰਜਾਬੀ ਲੋਕਾਂ ਤੋਂ ਮਾਫੀ ਮੰਗੀ ਵੀ ਅਸੀਂ ਜੋ ਕੀਤਾ ਸੀਗਾ ਹਰਿਮੰਦਰ ਸਾਹਿਬ ਤੇ ਹਮਲਾ ਕੀਤਾ ਸੀ ਗਲਤ ਕੀਤਾ ਸੀ। ਇਸ ਦੇ ਨਾਲ ਹੀ ਸਾਡਾ ਕੌਮੀ ਇਨਸਾਫ ਮੋਰਚਾ ਚੱਲ ਰਿਹਾ ਵਾ। ਕੌਮੀ ਇਨਸਾਫ ਮੋਰਚੇ ਸਾਡੀ ਮੰਗ ਤੇ ਇਹੀ ਹੈ ਨਾ ਵੀ ਜਿਹੜੇ ਬੰਦੇ ਸਜ਼ਾ ਪੂਰੀਆਂ ਕਰ ਚੁੱਕੇ ਆ, ਕਾਨੂੰਨ ਅਨੁਸਾਰ ਤੁਹਾਡੇ ਕਾਨੂੰਨ ਅਨੁਸਾਰ ਜਿਹੜੀ ਸਜ਼ਾ ਪੂਰੀਆਂ ਕਰ ਚੁੱਕੇ ਆ, ਉਹਨਾਂ ਨੂੰ ਰਿਹਾ ਕਰੋ। ਉਹ ਹੁਣ ਠੰਡੇ ਬਸਤੇ, ਪਤਾ ਸਰਕਾਰ ਚੁੱਪ ਵੱਟ ਬੈਠੀ ਆ, ਉਹ ਬੰਦੀ ਸਿੰਘ ਮਤਲਬ ਕਿ ਉਹ ਕੋਈ ਹੱਲ ਨਹੀਂ ਹੋ ਰਿਹਾ। ਇਸੇ ਨਾਲ ਪੰਜਾਬ ਦੇ ਪਾਣੀਆਂ ਦਾ ਮਸਲਾ ਵਾ। ਆਪਾਂ ਜਾਣਦੇ ਹਾਂ ਵੀ ਸਾਡੇ ਪੰਜਾਬ ਕੋਲੇ ਹੋਰ ਕੋਈ ਖਣਿਜ ਪਦਾਰਥ ਨਹੀਂਗਾ, ਸਾਡੇ ਕੋਲੇ ਇਕੱਲਾ ਪਾਣੀ ਆ, ਨਾ ਸਾਡੇ ਕੋਲੇ ਕੋਲਾ, ਨਾ ਪੱਥਰ ਆ ਤੇ ਨਾ ਤਾਂਬਾ, ਸਾਡੇ ਕੋਲੇ ਪਾਣੀ ਆ। ਤੇ ਉਹ ਪਾਣੀ ਜਿਹੜਾ ਸਾਡਾ ਵੱਖ-ਵੱਖ ਤਰੀਕਿਆਂ ਨਾਲ ਲੁੱਟਿਆ ਜਾ ਰਿਹਾ, ਜਿੰਨੇ ਵਾਰੀ ਵੀ ਵੰਡ ਹੋਈ ਆ ਸਾਡਾ ਪਾਣੀ ਘਟਿਆ ਹੀ ਆ। ਰਿਪੇਰੀਅਨ ਕਾਨੂੰਨ ਨੂੰ ਸਿੱਕੇ ਟੰਗ ਕੇ, ਕਿਉਂਕਿ ਰਿਪੇਰੀਅਨ ਕਾਨੂੰਨ ਤਾਂ ਸਾਫ ਆਂਦਾ ਵੀ ਸਭ ਤੋਂ ਪਹਿਲਾਂ ਹੱਕ ਸਾਡਾ ਵਾ ਉੱਤੇ, ਜਿਹੜਾ ਕਿਉਂਕਿ ਮਾਰ ਅਸੀਂ ਝੱਲਦੇ ਹਾਂ, ਪਰ ਉਹਨੂੰ ਸਿੱਕੇ ਟੰਗ ਕੇ ਸਾਰਾ ਜਿਹੜਾ ਪਾਣੀ ਆ ਉਹ ਹਰਿਆਣੇ ਨੂੰ, ਰਾਜਸਥਾਨ ਨੂੰ ਦਿੱਤਾ ਜਾ ਰਿਹਾ ਤੇ ਲਿਆ ਵੀ ਕੁਛ ਨਹੀਂ ਜਾ ਰਿਹਾ। ਅੱਜ ਤੁਸੀਂ ਜਾਓ ਆ ਪੱਥਰ ਲੈਣ ਜਾਓ ਰਾਜਸਥਾਨ 'ਚੋਂ, ਕੀ ਤੁਹਾਨੂੰ ਫ੍ਰੀ ਦੇ ਦੇਣਗੇ? ਉਹ ਪੈਸੇ ਲੈਣਗੇ ਤੇ ਸਾਡਾ ਸੋਨੇ ਵਰਗਾ ਸਹਿ ਵਰਗਾ ਪਾਣੀ ਸਾਡਾ ਉਹ ਫ੍ਰੀ ਜਾ ਰਿਹਾ ਵਾ। ਇਸ ਦੇ ਨਾਲ ਕੁਝ ਹੋਰ ਮੰਗਾਂ ਵਾ ਜਿਨ੍ਹਾਂ ਤੇ ਮੇਰੇ ਸਾਥੀ ਗੱਲ ਕਰਨਗੇ। ਸੋ ਇਹ ਅੱਜ ਪੰਜਾਬ ਦੇ 30 ਸ਼ਹਿਰਾਂ ਦੇ ਵਿੱਚ ਅੱਜ ਇਹ ਸਾਡਾ ਪ੍ਰੋਗਰਾਮ ਹੋ ਰਿਹਾ ਵਾ ਤੇ ਅਸੀਂ ਜਿਹੜੇ ਅੱਜ ਮੰਗਾਂ ਤੁਹਾਡੇ ਕੋਲ ਰੱਖੀਆਂ ਵਾ ਉਹ ਕੁਝ ਕੇਂਦਰ ਨਾਲ ਸੰਬੰਧਿਤ ਆ, ਕੁਝ ਪੰਜਾਬ ਸਰਕਾਰ ਨਾਲ ਸੰਬੰਧਿਤ ਆ। ਅਸੀਂ ਮੇਲ ਰਾਹੀਂ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਉਹ ਭੇਜ ਚੁੱਕੇ ਹਾਂ।